Hey, what's up everyone? If you're new to my channel, my name is Maninder and today I'm gonna tell you about 4 things which are really important for YouTube studio. Okay, the first thing is lighting. Lighting is the key factor for YouTube video because ਤੁਸੀਂ ਜਿੱਥੇ ਵੀ ਸ਼ੂਟ ਕਰਨਾ ਚਾਹੁੰਦੇ ਹੋ ਤੁਹਾਡੀ ਲਾਈਟਿੰਗ ਪ੍ਰੋਪਰ ਹੋਣੀ ਚਾਹੀਦੀ ਆ। ਜੇ ਤੁਹਾਡੇ ਕੋਲ ਲਾਈਟਿੰਗ ਪ੍ਰੋਪਰ ਨਹੀਂ ਆ ਤਾਂ ਉਹ ਵੀਡੀਓ ਵਧੀਆ ਨਹੀਂ ਬਣੂਗੀ। ਜਿੱਦਾਂ ਮੈਂ ਰਿੰਗ ਲਾਈਟ ਵਰਤ ਰਿਹਾ ਵਾਂ ਤਾਂ ਇਹ ज़्यादा ਕੋਸਟਲੀ ਨਹੀਂ ਹੈਗੀ ਤੇ ਇਹ ਈਜ਼ੀ ਮਾਰਕੀਟ ਤੋਂ ਮਿਲ ਜਾਂਦੀ ਹੈ ਤੇ ਮੈਂ ਇਹੀ ਰეკਮੈਂਡ ਕਰੂੰਗਾ ਕਿ 18 ਇੰਚ ਦੀ ਰਿੰਗ ਲਾਈਟ ਜ਼ਰੂਰ ਲਵੋ ਬਿਕੋਜ਼ ਉਹਦੀ ਲਾਈਟਿੰਗ ਜ਼ਿਆਦਾ ਹੁੰਦੀ ਆ ਤੇ ਛੋਟੀ ਰਿੰਗ ਲਾਈਟ ਦੀ ਲਾਈਟਿੰਗ ਇੰਨੀ ਜ਼ਿਆਦਾ ਨਹੀਂ ਹੁੰਦੀ। ਇਹ ਰਿੰਗ ਲਾਈਟ ਨਾਲ ਹੀ ਸਟੈਂਡ ਦੇ ਮਿਲ ਜਾਂਦੀ ਆ ਤੇ ਤੁਹਾਨੂੰ ਇੱਕ ਚੀਜ਼ ਦਾ ਹੋਰ ਫਾਇਦਾ ਹੋ ਜਾਊਗਾ ਕਿ ਤੁਹਾਨੂੰ ਅਲੱਗ ਸਟੈਂਡ ਨਹੀਂ ਲੈਣਾ ਪਊਗਾ ਤਾਂ ਤੁਹਾਡੀ ਰਿੰਗ ਲਾਈਟ ਪ੍ਰੋਪਰ ਸਟੈਂਡ ਨਾਲ ਅਵੇਲੇਬਲ ਹੈ ਮਾਰਕੀਟ ਦੇ ਵਿੱਚ। ਤੇ ਮੈਂ ਸਾਈਡ ਦੀ ਲਾਈਟਿੰਗ ਲਈ ਇਹ ਪ੍ਰੈਫਰ ਕਰੂੰਗਾ ਕਿ ਤੁਹਾਨੂੰ ਇੱਕ ਬ੍ਰਿਕ ਲਾਈਟ ਜ਼ਰੂਰ ਲੈ ਲਵੋ ਯੈਲੋ ਕਲਰ ਦੇ ਵਿੱਚ ਤੇ ਉਹਦੇ ਵਿੱਚ ਯੈਲੋ ਕਲਰ ਦੇ ਬਲਬ ਹੁੰਦੇ ਆ। ਮੇਰੇ ਕੋਲ ਇੱਕ ਹੋਰ ਲਾਈਟ ਹੈ ਜੋ ਕਿ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ। ਇਹਦੇ ਵਿੱਚ ਰੈੱਡ ਬਲੂ ਗ੍ਰੀਨ ਤੇ ਵਾਈਟ ਕਲਰ ਦੇ ਵਿੱਚ ਲਾਈਟਿੰਗ ਹੈ। ਇੱਕ ਇਹ ਬ੍ਰਿਕ ਲਾਈਟ ਵੀ ਬਹੁਤ ਜ਼ਿਆਦਾ ਐਕਸਪੈਂਸਿਵ ਨਹੀਂ ਆ ਤੇ ਇਹ ਵੀ ਤੁਸੀਂ ਲੈ ਸਕਦੇ ਹੋ ਬਿਕੋਜ਼ ਇਹਦੇ ਨਾਲ ਤੁਸੀਂ ਆਪਣੀ ਇੰਸਟਾਗ੍ਰਾਮ ਰੀਲਸ ਜਾਂ YouTube ਸ਼ਾਰਟਸ ਤੇ ਜਾਂ YouTube ਤੇ ਕੋਈ ਵੀ ਵਲੌਗ ਬਣਾਉਣਾ ਚਾਹੁੰਦੇ ਹੋ ਜਿੱਦਾਂ ਸਿਨੇਮੈਟਿਕ ਲੁੱਕ ਦੇਣ ਲਈ ਤਾਂ ਤੁਸੀਂ ਦੇ ਸਕਦੇ ਹੋ। ਦ ਸੈਕਿੰਡ ਥਿੰਗ ਇਜ਼ ਟ੍ਰਾਈਪੋਡ ਸਟੈਂਡ। ਜਿਹੜਾ ਟ੍ਰਾਈਪੋਡ ਹੋਵੇ ਤਾਂ ਉਹਦੇ ਨਾਲ ਤਾਂ ਤੁਸੀਂ ਉਹ ਚੂਜ਼ ਕਰੋ ਜਿਹਦੇ ਨਾਲ ਗ੍ਰਿਪ ਹੋਵੇ, ਜਿਹਨਾਂ ਤੁਸੀਂ ਈਜ਼ੀਲੀ ਮੂਵ ਕਰ ਸਕੋ ਜਿੱਧਰ ਨੂੰ ਤੁਸੀਂ ਮੂਵ ਕਰਨਾ ਚਾਹੁੰਦੇ ਹੋ ਤਾਂ ਉਹ ਵਾਲਾ ਟ੍ਰਾਈਪੋਡ ਬੈਸਟ ਹੋਊਗਾ। ਦ ਥਰਡ ਥਿੰਗ ਇਜ਼ ਮੋਬਾਈਲ ਫੋਨਸ। ਜੇ ਤੁਸੀਂ ਵੀਡੀਓਜ਼ ਦੀ ਕਲੈਰਿਟੀ ਚਾਹੁੰਦੇ ਹੋ ਜਾਂ ਤੁਸੀਂ ਫੋਟੋਗ੍ਰਾਫਸ ਪੋਰਟਰੇਟ ਦੇ ਵਿੱਚ ਕਲਿੱਕ ਕਰਨੀਆਂ ਨੇ ਤਾਂ ਤੁਸੀਂ ਆਈਫੋਨ ਜਾਂ ਸੈਮਸੰਗ ਦੇ ਵਿੱਚੋਂ ਕੋਈ ਵੀ ਚੂਜ਼ ਕਰ ਸਕਦੇ ਹੋ ਬਿਕੋਜ਼ ਆਈਫੋਨ ਦੇ ਵਿੱਚ ਵੀਡੀਓਜ਼ ਦੀ ਕੁਆਲਿਟੀ ਕਾਫੀ ਅੱਛੀ ਹੁੰਦੀ ਹੈ ਤੇ ਤੁਸੀਂ ਆਪਣੇ ਹਿਸਾਬ ਨਾਲ ਐਕਸਪੋਜ਼ਰ ਅਪ ਐਂਡ ਡਾਊਨ ਕਰ ਸਕਦੇ ਹੋ। ਤਾਂ ਮੈਂ ਇਹੀ ਰეკਮੈਂਡ ਕਰੂੰਗਾ ਫॉर YouTube ਤਾਂ ਆਈਫੋਨ ਜਾਂ ਸੈਮਸੰਗ ਦੇ ਵਿੱਚੋਂ ਕੋਈ ਇੱਕ ਚੂਜ਼ ਕਰੋ ਬਿਕੋਜ਼ ਇਹਨਾਂ ਦੋਨੋਂ ਕੰਪਨੀਜ਼ ਦੇ ਮੋਬਾਈਲ ਫੋਨਸ ਦੀ ਕਲੈਰਿਟੀ ਕਾਫੀ ज़्यादा अच्छी है। द फोर्थ थिंग इज़ योर बैकग्राउंड। वीडियोज़ ਲਈ बैकग्राउंड ਜ਼ਰੂਰ ਤਿਆਰ ਕਰਨਾ ਪਊਗਾ ਬਿਕੋਜ਼ ਜਿੱਥੇ ਤੁਸੀਂ ਸ਼ੂਟ ਕਰਨਾ ਹੈ ਆਪਣੀ ਡੇਲੀ ਰੂਟੀਨ ਦੇ ਵਿੱਚ ਤਾਂ ਇੱਕ ਵਧੀਆ ਬੈਕਗਰਾਉਂਡ ਦਾ ਹੋਣਾ ਬਹੁਤ ਜ਼ਰੂਰੀ ਆ ਜਿੱਥੇ ਪ੍ਰੋਪਰ ਲਾਈਟਿੰਗ। ਵੈਸੇ ਤਾਂ ਮੈਂ ਰეკਮੈਂਡ ਕਰੂੰਗਾ ਕਿ ਵਾਈਟ ਜਾਂ ਲਾਈਟ ਗ੍ਰੇ ਵਾਲ ਦੇ ਉੱਪਰ ਵਾਈਟ ਪੇਂਟ ਹੋਵੇ ਜਾਂ ਗ੍ਰੇ ਪੇਂਟ ਹੋਵੇ ਉਹ ਵੀ ਠੀਕ ਹੈ ਬਟ ਮੈਂ ਆਪਣੀ ਬੈਕ ਵਾਲ ਤੇ ਵਾਲਪੇਪਰ ਚੂਜ਼ ਕੀਤਾ ਸੀ ਤੇ ਆਪਣੀ ਇੱਧਰ ਲੈਫਟ ਸਾਈਡ ਤੇ ਉਹ ਡਾਰਕ ਗ੍ਰੇ ਕਲਰ ਦਾ ਵਾਲਪੇਪਰ ਹੈ। ਇਹ ਚੀਜ਼ ਮੈਨੂੰ ਵਧੀਆ ਲੱਗੀ ਬਿਕੋਜ਼ ਇੱਕ ਮੇਰੇ ਕੋਲ ਪ੍ਰੋਪਰ ਬੈਕਗਰਾਉਂਡ ਤਿਆਰ ਹੋ ਗਿਆ ਤਾਂ ਇਹ ਚੀਜ਼ ਸਪੈਸ਼ਲੀ ਫॉर ਫੈਸ਼ਨ ਸ਼ੂਟ ਜਾਂ ਤੁਸੀਂ ਫੋਟੋਗ੍ਰਾਫਸ ਕਲਿੱਕ ਕਰਨੀਆਂ ਨੇ ਜਾਂ ਤੁਸੀਂ ਸਟੂਡੀਓ ਤਿਆਰ ਕਰ ਰਹੇ ਹੋ ਆਪਣੇ ਰੂਮ ਨੂੰ ਤਾਂ ਉਹਦੇ ਲਈ ਇਹ ਚੀਜ਼ ਬੈਸਟ ਹੋਊਗੀ। ਉਹਦੇ ਲਈ ਵਾਈਟ ਕਲਰ ਜਾਂ ਗ੍ਰੇ ਕਲਰ ਮੈਂ ਰეკਮੈਂਡ ਕਰੂੰਗਾ ਬਿਕੋਜ਼ ਇਹ ਦੋ ਕਲਰ ਨੇ ਜੋ ਜੈਨੂਇਨ ਲੱਗਦੇ ਨੇ ਤੇ ਇਹਨਾਂ ਲੁੱਕ ਵੀ ਬਹੁਤ ਅੱਛੀ ਆਉਂਦੀ ਹੈ। ਤੁਸੀਂ ਮੇਰੀਆਂ ਪਿਕਸ ਚੈੱਕ ਕਰ ਸਕਦੇ ਹੋ ਇੰਸਟਾਗ੍ਰਾਮ ਤੇ ਮੈਂ ਅਪਲੋਡ ਕੀਤੀਆਂ ਸੀ ਤੇ ਉਹਨਾਂ ਦੇ ਵਿੱਚ ਮੇਰੀ ਲੁੱਕ ਬਹੁਤ ਅੱਛੀ ਆਈ ਸੀ। ਓਕੇ ਗਾਇਸ, ਇਹ ਸੀਗਾ ਅੱਜ ਦਾ ਵਲੌਗ ਤੇ ਜਰੂਰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਿਆ ਐਂਡ ਹਿਟ ਦ ਲਾਈਕ ਬਟਨ ਐਂਡ ਡੋਂਟ ਫੋਰਗੇਟ ਟੂ ਸਬਸਕ੍ਰਾਈਬ ਮਾਈ ਚੈਨਲ ਐਂਡ ਫੋਲੋ ਮਾਈ ਇੰਸਟਾਗ੍ਰਾਮ ਇਟਸ @officialmaninder19।